अस्सलामु अलैकुम वरहमतुल्लाह वबरकातुहू। नाजरीन, मैं तुहाडा मेज़बान फयाज गोहर अज एक नवी वीडियो लैके आया। जिहड़े दोस्त गोट्स मास्टर चैनल नूं वेख रहे ने, नवे मेरे भाई आए ने जिहड़े वेखण, बड़ी मेहरबानी उन्हां के, मेरी रिक्वेस्ट है मेरे चैनल नूं जिन्ना सबसक्राइब अजे तक नहीं किया वो सबसक्राइब कर लो और लाइक शेयर भी करो। वीडियो मुकम्मल वेख्या जे, इंशाल्लाह तुहानूं मज़ा आवेगा जी मेरी वीडियो वेखण गया। अज मैं आया हो कश्मीर के इलाके, जो गुजरात के नाल आजाद कश्मीर के कड़ियाणा का इलाका है। इतने मैं इस टाइम मौजूद हाँ। बकरियां माशाल्लाह बड़िया प्यारियां रखी, बकरियां तुम खा रहे हैं, देखो सारियां वध तो वध ने। अक्सर मेरे दोस्तों का शिकवा होंगे कि जानवर सही क्लोज खाते हो, देखो माशाल्लाह बलवाली नस्ल की बकरी पट्ठ। नाजरीन, वीडियो अच्छी लगे तो सबसक्राइब जरूर करे जे, लाइक शेयर जरूर करो, अपने कमेंट्स करे जे, ताकि मैं समझ लग सके कि मेरी कड़ी गलती है। मैं अपनी सलाह करांगा इंशाल्लाह। देख सकते हो तुम इतनिया प्यारिया बकरियां, खुले पट्ठे गड्ढे ने, शौक नाल बंदियां रखिया हुई ने। इस इलाके के बड़े नामर दोस्त ने साढ़े, इन्हों थोड़ी मुलाकात कराने कोई बकरियां का शौक कर लगे तो बच्चा अपनी मिसाल आपने। गुजरात शहर जड़िया बकरियां ने तो है ही ने, लेकिन अज कश्मीर दी बकरियां वेख लो। माशाल्लाह, अस्सलाम वालेकुम। वालेकुम सलाम जी। बाबा जी की नाम है तुहाडा? फरमान। मोहम्मद फरमान साहब, अपना ते अपने इलाके दा जरा तारफ करा छोड़ो हां मेहरबानी। जनाब इलाका साडा ए पिंड पिंडी बदाल, पिंडी बदाल नाल कोट जामल शहर है, कोट जामल शहर है ते तहसील बरनाला, तहसील बरनाला जी। जिला गुजरात च आउंदा? नहीं, आजाद कश्मीर च आउंदा। माशाल्लाह जी, तुहाडे जानवर भी वेखे ने, बड़े सोहने जानवर ने तुहाडे, ते डेरेदारी भी तुहाडी वेखी है, बड़ा दिल राजी होया। ते ए मैनूं दस छड्डो कि बजुर्गो ये काम करदियां किन्ने कु अरसा हो गया जी? ए 15 साल। 15 साल तुहानूं हो गए ने जी। ए किस तरह तुहानूं शौक पिया इन्हां जानवरां दा? इन्हां दा शौक इंज पिया जिवें किधरे देखियां ते फिर शौक लग्गिया, फिर चंगीआं चंगीआं चुण के बकरियां लैंदियां। ठीक है, मेरा कोई सांबिया ने ठीक है शौक पूरा किया। ठीक है, एक केड़ी नस्ल दी बकरियां ने? ए देसी बकरियां ने बीथल। देसी तुहाड़ियां कश्मीर दी बकरियां ने जी? या एक ते हुंदियां ने गुजराती बकरियां, ते ओह बंदे कहंदे ने जी आ गुजराती ने आ बलवाली ने? नहीं नहीं, नहीं देसी बकरियां ने, प्योर देसी, प्योर खास कश्मीर दी नस्ल है जी। माशाल्लाह। ते नवे नाजरीन नूं कुछ दस सकदे हो कि बकरियां रखण दा की तरीकाकार है, किस तरह मतलब खरीदियां जाण, किस तरह रखियां जाण, कोई दस सकदे हो गल? दस सकदे आ, बकरियां चंगीयां चुण के लईए जी, उहनां दी खिदमत करीए। ठीक है, उहनां नूं वड्डा धोखा पाईए तां बकरियां ठीक रह जांदियां ने। ठीक है, कोई ना तो मर जांदियां ने जी। क्यों जी? आम बकरी खरीदने दा की तरीकाकार है कि नवें बंदे ने बकरी खरीदणी ते कीहड़ी कीहड़ी गल वेखे ते बकरी खरीद ले? बकरी दा उम्र देखे, रंग देखे जी, थण बदर देखे ते बकरी ले। ठीक है, पूरे सारे सौदे होणे ते बकरी खरीद ले। ठीक है। अच्छा बजुर्गो, मैंने तुम ये गल दसो कि जिन्नियां सोहणियां तुहाड़ियां बकरियां ने, मैं जिले गुजरात में बड़ियां बकरियां वेखियां ने, एडियां सोहणियां बकरियां किसी दियां नहीं, बराए मेहरबानी ये दसो कि इन्हां नूं रखण दा तरीकाकार की है? जिहड़े नवें भरा इंज दियां बकरियां बनाउणा चाहण, किस तरह बनाउण ते कित्थों खरीदण ते कित्थों ये लभदियां ने? ये बकरियां जनाब इत्थों लईआं जी, इन्हां ने आजाद कश्मीर विच जी, कश्मीर च लईआं ने। ते बकरी जिन्नियां रखणी है बजुर्गो, फिट होर के लवण जी। ठीक है जी। ते दूसरी गल है कि इन्हां दा रखणे दा तरीका है, इन्हां नूं वंडा पाओ, इन्हां दी खास ख्याल रखो जी, ते खुल्लो बल्लो ध्यान नाल जी, ते तां बंदे दा शौक पूरा होंदा। ठीक है जी।
ਤੇ ਲੋਕਾਂ ਦੀਆਂ ਗੱਲ ਸੁਣੋ, ਮੇਰੀ ਦੁਨੀਆ ਤੇ ਭਲੀਓ ਭਲੀ ਨੇ ਜੀ, ਜੇ ਕਿਸੇ ਭਾਈ ਕੋਲੇ ਚੰਗੀ ਹੈ ਨੇ ਬੱਕਰੀ ਜੀ, ਤੇ ਉਹ ਲੈਣੇ ਨੂੰ ਵੀ ਤਿਆਰ, ਯਾਨੀ ਕਿ ਤੁਸੀਂ ਖਰੀਦਦਾਰੀ ਵੀ ਕਰ ਲੈਂਦੇ, ਤਿਆਰੀ ਵੀ ਕਰ ਲਾਂ। ਠੀਕ ਹੈ ਜੀ, ਬਿਲਕੁਲ ਸਹੀ ਹੈ ਜੀ। ਤੇ ਅਗਰ ਕੋਈ ਬੰਦਾ ਐਸੀ ਗੱਲ ਕਰੇ, ਆਖਿਆ ਜੀ ਸਾਨੂੰ ਤੁਹਾਡੀ ਬੱਕਰੀ ਪਸੰਦ ਆ ਗਈ ਹੈ ਜੀ, ਤੇ ਉਹਨੂੰ ਵਿੱਚ ਵੀ ਸੜਾ ਦੇ ਦੇ ਵੀ ਸੜਾਂ ਦੇ, ਲੇਕਿਨ ਇਹ ਕਿ ਉਂ ਜੇ ਆਖੇ ਕਿ ਅਸੀਂ ਆਪਣੀ ਮਰਜ਼ੀ ਦੀ ਦੇਣੀ ਹੈ, ਜੇ ਨਹੀਂ ਦੇਣੀ ਤੇ ਉਹਨੂੰ ਸਿੱਧਾ ਆਖਾਂਗੇ ਕਿ ਕੋਈ ਨਹੀਂ ਦੇਣੀ। ਠੀਕ ਹੈ ਹਾਂਜੀ। ਤੇ ਨਾਜ਼ਰੀਨ ਨੂੰ ਜ਼ਰਾ ਆਪਣਾ ਵੀ ਤਾਰਫ ਕਰਾ ਸਕਦੇ ਹੋ, ਤੁਹਾਡਾ ਕੀ ਨਾਂ ਹੈ? ਮੇਰਾ ਨਾਂ ਤਨਵੀਰ ਹੈ, ਮੈਂ ਪਿੰਡੀ ਅਬਤਾਲ ਦਾ। ਠੀਕ ਹੈ। ਚੌਧਰੀ ਗੁਲਾਮ ਨਬੀ ਦਾ ਨਿੱਕਾ। ਠੀਕ ਹੈ। ਤੇ ਮੇਰੇ ਬਜ਼ੁਰਗਾਂ ਨੂੰ ਸ਼ੌਕ ਆ, ਤੇ ਉਹਦੇ ਬਾਅਦ ਮਨੂ ਠਰਕ ਕੇ ਜੀ, ਤੇ ਮਾਸ਼ਾਅੱਲਾ 4-5 ਸਾਲ ਹੋ ਗਏ ਨੇ ਮੈਨੂੰ ਇਹ ਠਰਕ ਆ। ਠੀਕ ਹੈ ਜੀ। ਮਾਸ਼ਾਅੱਲਾ ਜੀ, ਬੜੀਆਂ ਜਾਨਵਰ ਤੁਹਾਡੇ ਚੰਗੇ ਨੇ, ਡੇਰੇਦਾਰੀ ਤੁਸੀਂ ਸੋਹਣੀ ਬਣਾਈ ਹੈ। ਤੇ ਮਜ਼ੀਦ ਕੋਈ ਨਵਿਆਂ ਕਿਸਾਨ ਭਰਾਵਾਂ ਤੋਂ ਕੋਈ ਐਸਾ ਪੈਗਾਮ ਦਿਓ ਜਿਹਦੇ ਨਾਲ ਬੰਦਿਆਂ ਨੂੰ ਫਾਇਦਾ ਹੋ ਸਕੇ। ਜੀ ਜੀ, ਜਿਨ੍ਹਾਂ 'ਚ ਭਾਈਚਾਰ ਕੋਈ ਨੁਕਸਾਨ ਨਹੀਂ ਜੀ, ਲੇਕਿਨ ਇਹ ਕਿ ਥੋੜ੍ਹੀ ਜਿਹੀ ਮਿਹਨਤ ਮੰਗਦੀਆਂ ਨੇ ਜੀ, ਮਿਹਨਤ ਕਰਨ ਵਾਲਾ ਬੰਦਾ ਹੋਵੇ ਕੋਈ ਨਹੀਂ ਨੁਕਸਾਨ ਉਹਨੂੰ। ਠੀਕ ਹੈ ਹਾਂਜੀ। 6 ਮਹੀਨਿਆਂ ਬਾਅਦ, ਸਾਲ ਬਾਅਦ ਉਹਨੂੰ ਕੁਝ ਨਾ ਕੁਝ ਉਹਦੇ ਮਿਹਨਤ ਦਾ ਫਾਇਦਾ ਦੇਖ ਜਾਣ। ਠੀਕ ਹੈ ਹਾਂਜੀ। ਅੱਛਾ, ਮੈਨੂੰ ਇਹ ਦੱਸੋ ਕਿ ਜਿਹੜੇ ਬੰਦੇ ਗੱਲ ਕਰਦੇ ਨੇ ਕਿ ਬੱਕਰੀਆਂ ਦੋਗਲੀਆਂ ਵੀ ਲੈ ਵੋ ਤੇ ਟਾਡੀ ਵੀ ਲੈ ਵੋ ਤੇ ਬੱਕਰਾ ਚੰਗਾ ਛੱਡ ਲਓ ਤੇ ਇੰਜ ਹੋ ਜਾਏ ਦਾ ਨਸਲ ਚੰਗੀ ਬਣ ਜਾਏ ਦੀ, ਇਹਨਾਂ ਨੂੰ ਇਸ ਗੱਲ ਦੇ ਮੁਤਲਕ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੇਕਿਨ ਉਹ ਭਾਈਚਾਰ ਉਹ ਆਪਣੀ ਪਸੰਦ ਦੀ ਗੱਲ ਹੁੰਦੀ ਹੈ। ਮਸਲਨ ਕਿ ਜੇ ਟਾਡੀ ਬੱਕਰੀਆਂ ਨੇ ਜੀ, ਤੇ ਉਹ ਵੀ ਬੰਦੇ ਨੂੰ ਖਿਆਲ ਹੋਣਾ ਚਾਹੀਦਾ ਕਿ ਬੱਕਰਾ ਉਹਦੇ 'ਚ ਵੱਡਾ ਛੱਡ ਜਾਂਦੇ, ਬਲਕਿ ਇਹ ਗੱਲ ਸੁਣੋ ਮੇਰੀ, ਉਹ ਸੂਣ ਲੱਗਿਆਂ ਮਰ ਵੀ ਜਾਂਦੀਆਂ ਨੇ ਜੀ ਜੀ, ਸੂਣ ਨਹੀਂ ਹੁੰਦਾ ਜ਼ਾਹਿਰ, ਬੱਚੇ ਵੱਡੇ ਹੁੰਦੇ। ਲੇਕਿਨ ਇਹ ਕਿ ਤੱਕਣਾ ਇਹ ਚਾਹੀਦਾ ਕਿ ਜਿਸ ਤਰ੍ਹਾਂ ਦੀ ਬੱਕਰੀ ਉਹਦੇ ਮੁਤਾਬਕ ਬੱਕਰਾ ਛੱਡਿਆ ਜਾਏ। ਠੀਕ ਹੈ ਹਾਂਜੀ। ਅਤੇ ਇਹ ਗੱਲ ਹੈ ਕਿ ਨਸਲ ਕਸ਼ਿਸ਼ ਵਾਸਤੇ ਅੱਛੀ ਚੀਜ਼ ਹੋਣੀ ਚਾਹੀਦੀ ਹੈ ਬੱਕਰਾ, ਜ਼ਾਹਿਰੀ ਗੱਲ ਹੈ ਬਰੀਡ ਬੱਕਰੇ ਤੋਂ ਚੱਲਦੀ ਹੈ, ਨਸਲ ਬੱਕਰੇ ਤੋਂ ਚੱਲਦੀ ਹੈ। ਠੀਕ ਹੈ। ਅੱਛਾ ਲਾਲਾ ਜੀ, ਮੈਨੂੰ ਨਾ ਇੱਕ ਮੁਖਤਲਿਫ ਬੰਦਿਆਂ ਦੇ ਟੈਲੀਫੋਨ ਆਉਂਦੇ ਰਹਿੰਦੇ ਨੇ, ਸਵਾਲ ਜਵਾਬ ਬੰਦੇ ਕਰਦੇ ਰਹਿੰਦੇ ਨੇ। ਕੁਝ ਬੰਦੇ ਕਹਿੰਦੇ ਨੇ ਜੀ ਅਸਾਂ ਬੱਕਰੀ ਉਹ ਲੈਣੀ ਜਿਹੜੀ 3-3, 4-4 ਜਾ ਦਿੰਦੀ ਹੈ। ਹਾਂਜੀ। ਤੇ ਅਕਸਰ ਦੋਸਤਾਂ ਨੂੰ ਨਾ ਮੈਂ ਸਵਾਲ ਜਵਾਬ ਕਰਦਾ ਰਹਿੰਦਾ ਕਿ ਇਹ ਗੱਲ ਆਖਦੇ ਰਹਿੰਦਾ ਕਿ ਇਹ ਬੱਕਰੇ ਤੋਂ ਮਤਲਬ ਮਸਲਾ ਬਣਦਾ ਹੈ ਕਿ ਬੱਕਰੇ ਤੋਂ ਪੈਦਾਵਾਰ ਹੁੰਦੀ ਹੈ, ਕੋਈ 4 ਬੱਚਿਆਂ ਵਾਲਾ ਹੁੰਦਾ, ਕੁੱਤਰੋਂ ਬੱਚਿਆਂ ਵਾਲਾ ਹੁੰਦਾ। ਇਸ ਟਾਈਮ ਤੁਸੀਂ 3 ਬਜ਼ੁਰਗ ਬੈਠੇ ਹੋ ਸਾਡੇ ਸਾਹਮਣੇ, ਨਾਮਵਾਰ ਹੋ ਬੱਕਰੀਆਂ ਦੇ ਲਿਹਾਜ਼ ਨਾਲ, ਇਹਦੇ ਮੁਤਲਕ ਤੁਸੀਂ ਕੀ ਕਹਿਣਾ ਚਾਹੋਗੇ? ਇਸ ਤਰ੍ਹਾਂ ਹੁੰਦਾ ਹੈ ਕਿ ਨਹੀਂ ਹੁੰਦਾ? ਨਹੀਂ, ਜਿਹੜੀ ਭਾਈ ਜੀ ਗੱਲ ਹੈ ਨਾ ਕਿ 4 ਬੱਚੇ ਦੇਣੇ ਜੀ, ਉਹ ਰੱਬ ਦੀ ਤਰਫੋਂ ਹੁੰਦਾ। ਠੀਕ ਹੈ। ਬੰਦੇ ਦੇ ਹੱਥ ਵੱਸ ਨਹੀਂ ਹੁੰਦਾ ਜੀ। ਜਾਂ ਤੇ 4 ਬੱਚੇ ਇਹ ਜਿਹੜੀਆਂ ਦੇਸੀ ਬੱਕਰੀਆਂ ਨੇ ਇਹ ਵੀ ਦਿੰਦੀਆਂ ਨੇ, 3 ਵੀ ਦਿੰਦੀਆਂ ਨੇ, 2 ਵੀ ਦਿੰਦੀਆਂ ਨੇ, 1 ਵੀ ਦਿੰਦੀਆਂ ਨੇ। ਠੀਕ ਹੈ। ਜਾਂ ਤੇ ਹੁੰਦਾ ਅਕਸਰ ਉਹ ਛੋਟੀਆਂ ਬੱਕਰੀਆਂ ਜਿਹੜੀਆਂ ਨੇ ਉਹ ਟੈਡੀ ਉਹ ਦਿੰਦੀਆਂ ਨੇ, 3-3, 4-4 ਵੀ ਦਿੰਦੀਆਂ ਨੇ। ਠੀਕ ਹੈ। ਜਾਂ ਇਹਨਾਂ ਦੀ ਕੀ ਰੁਟੀਨ ਹੈ, ਕਿੰਨੇ ਕਿੰਨੇ ਬੱਚੇ ਦਿੰਦੀਆਂ ਨੇ? ਇਹ ਮਸਲਾ ਰੁਟੀਨ ਜ਼ਿਆਦਾਤਰ ਇਹ ਕਿ 2-3 ਜੀ, 4 ਵੀ ਦੇ ਸਕਦੀਆਂ ਨੇ। ਠੀਕ ਹੈ ਹਾਂਜੀ। ਇਹ ਰੱਬ ਦੀ ਤਰਫੋਂ ਹੁੰਦਾ ਨਾ, ਅੱਲਾਹ ਤਾਲਾ ਦੀ ਤਰਫੋਂ, ਦੁੱਧ ਪੁੱਤਰ ਅੱਲਾਹ ਦਾ। ਜਾ ਬਿਲਕੁਲ। ਠੀਕ ਹੈ ਜੀ। ਤੇ ਇਹ ਇਹਨਾਂ ਦੀ ਦੁੱਧ ਦੀ ਕੀ ਰੁਟੀਨ? ਜੇ ਕਿ ਗੁਜਰਾਤੀ ਦੇ ਜਿੱਥੇ ਵੀ ਜਿਸ ਸੱਜਣ ਵਿੱਚ ਵੀ ਗਏ ਆ ਉਹ ਕਹਿੰਦਾ ਜੀ ਸਾਡੀ ਬੱਕਰੀ 6 ਦੁੱਧ ਦਿੰਦੀ ਹੈ, ਕੋਈ ਕਹਿੰਦਾ 5 ਦਿੰਦੀ ਹੈ। ਤੇ ਕਸ਼ਮੀਰ ਦੀਆਂ ਬੱਕਰੀਆਂ ਦਾ ਦੁੱਧ ਦਾ ਰਿਕਾਰਡ ਕੀ ਜੇ? ਇਹ ਸਾਡੇ ਕੋਲ ਪਹਿਲੇ ਦੂਸਰਾ ਸੂਆ ਸੂਈ ਹੈ ਪੱਠ ਜੀ, ਤੇ 2 ਲੈ ਲੀਆਂ ਤੇ 3 ਵਜੇ ਪੱਠ। ਹਾਂਜੀ। ਇਹ ਜ਼ਰਾ ਵਿਖਾ ਸਕਦੇ ਹੋ ਸਾਨੂੰ ਜੀ? ਵੇਖ ਲਓ, ਵਿਖਾਇਓ, ਉਹਨਾਂ ਫੜ ਕੇ ਲਿਆਓ। ਫੜ ਕੇ ਲਿਆ ਮੈਨੂੰ। ਨਾਜ਼ਰੀਨ, ਇਹ ਪੱਠ ਹੈ ਜਿਹਦੇ ਮੁਤਲਕ ਗੁਫ਼ਤਗੂ ਹੋਈ ਹੈ, ਇਹ ਤੁਸੀਂ ਵੇਖ ਲਓ। ਅੱਜ ਮੈਂ ਤੁਹਾਨੂੰ ਸਹੀ ਕਲੋਜ਼ ਕਰਕੇ ਜਾਨਵਰ ਵਿਖਾ ਰਿਹਾ, ਜਿਨ੍ਹਾਂ ਦੋਸਤਾਂ ਦਾ ਮੇਰਾ ਗਿੱਲਾ ਸ਼ਿਕਵਾ ਮੇਰੇ ਅੱਗੇ ਕਰਦੇ ਨੇ, ਮੈਂ ਉਹਨਾਂ ਦਾ ਇੰਤਹਾਈ ਸ਼ੁਕਰਗੁਜ਼ਾਰ ਹਾਂ ਕਿ ਮੇਰੀ ਤੁਸੀਂ ਸਲਾਹ ਕਰਦੇ ਹੋ। ਅਤੇ ਨਾਜ਼ਰੀਨ, ਅੱਜ ਮੈਂ ਤੁਹਾਡੇ ਵਾਸਤੇ ਸਪੈਸ਼ਲੀ ਇੱਕ ਅੱਛਾ ਕੈਮਰਾ ਲੈ ਕੇ ਆਇਆ, ਸਿਰਫ ਜਾਨਵਰ ਸਹੀ ਨਜ਼ਰ ਆਉਣ। ਕੁਝ ਦੋਸਤਾਂ ਦਾ ਗਿੱਲਾ ਸ਼ਿਕਵਾ ਹੁੰਦਾ ਜੀ ਆਵਾਜ਼ ਨਹੀਂ ਸਹੀ ਆਉਂਦੀ, ਅੱਜ ਇਨਸ਼ਾਅੱਲਾ ਬਫਜ਼ਲੇ ਖੁਦਾ ਤੁਹਾਨੂੰ ਆਵਾਜ਼ ਵੀ ਸਹੀ ਆਵੇ ਦੀ ਅਤੇ ਜਾਨਵਰ ਵੀ ਸਹੀ ਵਿਖਾਏ ਜਾਣ ਦੇ। ਅੱਛਾ ਭਾ ਵੱਡਿਓ, ਮੈਨੂੰ ਇਹ ਗੱਲ ਦੱਸੋ ਕਿ ਜਿਹੜੀ ਬੱਕਰੀ ਤੁਸੀਂ ਹੁਣ ਵਿਖਾਈ ਹੈ, ਹਾਂਜੀ, ਇਹਦੇ ਕੋਲ ਇਸ ਟਾਈਮ ਕਿੰਨੇ ਦੰਦ ਹੈ
ਤੇ ਕਿੰਨੇ ਬੱਚੇ ਨੇ ਤੇ ਕਿੰਨੇਵੇਂ ਸੂਏ ਸੂਈ ਹੈ? ਇਹ ਭਾਈ ਜੀ ਦੂਸਰੇ ਸੂਏ ਸੂਈ ਹੈ ਜੀ। ਇਹਦੇ ਮਗਰ ਦੋ ਜੇਲੀਆਂ ਨੇ। ਠੀਕ ਹੈ। ਹਾਂ ਜੀ, ਇਹ ਚਾਰ ਕਰਸੇਰ ਦੁੱਧ ਦਿੰਦੀ ਰਹੀ ਹੈ। ਚਾਰ ਸਿਰ ਦੁੱਧ ਦਿੰਦੀ ਰਹੀ ਹੈ। ਹੁਣ ਹੀ ਜਵਾਨ ਹੋਈ ਹੈ। ਠੀਕ ਹੈ। ਹਾਂ, ਜਵਾਨ ਹੈ ਮੂੰਹ ਦੀ। ਅਗਰ ਕੋਈ ਸਾਡਾ ਸ਼ੌਕ ਵਾਲਾ ਭਰਾ ਪਾਕਿਸਤਾਨ ਵਿੱਚ, ਮਾਸ਼ਾਅੱਲਾ ਬੜੇ ਬੜੇ ਸ਼ੌਕ ਵਾਲੇ ਜਵਾਨ ਨੇ, ਘੁਬਰੂਨੀਆਂ ਮੁਲਕਾਂ ਵਿੱਚ ਵੀ ਰਹਿੰਦੇ ਨੇ ਪਾਕਿਸਤਾਨੀ ਦੋਸਤ ਸਾਡੇ ਭਰਾ, ਜਿਹੜੇ ਬੜਾ ਹੀ ਠਰਕ ਰੱਖਦੇ ਨੇ ਇਹਨਾਂ ਬੱਕਰੀਆਂ ਦਾ, ਅਗਰ ਕੋਈ ਦੋਸਤ ਭਰਾ ਤੁਹਾਡੇ ਅੱਗੇ ਗੁਜ਼ਾਰਿਸ਼ ਕਰੇ ਕਿ ਸਾਨੂੰ ਇਹ ਬੱਕਰੀ ਦੇ ਛੱਡੋ, ਤੇ ਉਹਨੂੰ ਦੇ ਛੱਡੋ ਦੇ ਜੀ। ਦੇ ਛੱਡਾਂਗੇ। ਕਿੰਨਿਆਂ ਕੋ ਪੈਸਿਆਂ ਦੀ ਬੱਕਰੀ ਜ਼ਰਾ ਦੱਸ ਛੱਡੋ। ਹਾਂ, ਇਹ ਜਿਸ ਟਾਈਮ ਉਹ ਗੱਲਬਾਤ ਕਰਨ ਦੇ ਫੇਰ ਹੀ ਪਤਾ ਲੱਗੇਦਾ ਨਾ ਕਿ ਸਾਡਾ ਉਹਨਾਂ ਦਾ ਸੌਦਾ ਰਲਦਾ ਹੈ ਯਾਰ। ਮੈਂ ਸਾਡੇ 2 ਲੱਖ ਦੀ ਸਿੱਧੀ ਬੱਕਰੀ 2 ਲੱਖ ਦੀ 2 ਕੁ ਲੱਖ ਰੁਪਇਆ ਕਿਉਂਕਿ ਬੰਦੇ ਅਕਸਰ ਪੁੱਛਦੇ ਨੇ ਜੀ, ਤੁਸੀਂ ਰੇਟ ਵੀ ਪੁੱਛਿਆ ਕਰੋ ਕਿ ਬਾਅਦ ਬੰਦਿਆਂ ਨੇ ਸਾਨੂੰ ਰੇਟ ਬੰਦੇ ਜ਼ਿਆਦਾ ਦੱਸਦੇ ਨੇ, ਸਾਡੇ ਨਾਲ ਗੱਲ ਸਹੀ ਨਹੀਂ ਕਰਦੇ ਜੀ, ਤੇ ਰੇਟ ਪੁੱਛਣਾ ਇਸ ਵਾਰ ਮਤਲਬ ਹੁੰਦਾ ਹੈ ਕਿ ਸਹੀ ਪਤਾ ਲੱਗ ਜੇ। ਹਾਂਜੀ। ਅੱਛਾ, ਮੈਨੂੰ ਇਹ ਗੱਲ ਦੱਸੋ ਭਾਅ ਜੀ ਕਿ ਜਿਹੜਾ ਦੂਰੋਂ ਦਰਾਜ਼ੋਂ ਬੰਦਾ ਚੱਲ ਕੇ ਆਵੇ ਤਾਂ ਥੋੜਾ ਤੇਲ ਪਾਣੀ ਛੱਡ ਦਿਓਗੇ ਮਾੜਾ ਚੰਗਾ ਨੂੰ ਜੀ? ਉਹਦਾ ਸ਼ਰਮ ਹੀ ਆ ਕਰਾਂਦੇ ਇਨਸ਼ਾ। ਬਿਲਕੁਲ ਠੀਕ ਹੈ, ਬਿਲਕੁਲ ਸਹੀ ਹੈ। ਨਾਜ਼ਰੀਨ, ਇੱਕ ਇਹ ਬੱਕਰੀ ਹੈ, ਇਹ ਵੀ ਇਹਨਾਂ ਨੇ ਸੇਲ ਕਰਨੀ ਹੈ, ਸ਼ੌਕ ਵਾਲੀ ਬੱਕਰੀ ਹੈ। ਆ ਵੇਖ ਲਓ, ਸਿਰਫ ਔਰ ਸਿਰਫ ਤੁਹਾਡੀ ਮੁਹੱਬਤ ਵਾਸਤੇ ਇਹ। ਮਾਸ਼ਾਅੱਲਾ। ਮਾਸ਼ਾਅੱਲਾ, ਹੁਸਨ ਦਾ ਸ਼ਾਹਕਾਰ ਹੈ। ਅੱਛਾ ਬਜ਼ੁਰਗੋ, ਜਿਹੜੀ ਬੱਕਰੀ ਤੁਸੀਂ ਹੁਣ ਵਿਖਾਈ ਹੈ, ਇਹਦੀ ਕੀ ਕੁ ਕੀਮਤ ਹੈ? ਇਹਦੀ ਕੀਮਤ ਹੈ 2.5 ਲੱਖ ਰੁਪਈਆ। ਇਹਦੀ 2.5 ਲੱਖ ਰੁਪਈਆ ਕੀ? ਇਹ ਕਿੰਨੇਵੇਂ ਸੂਏ ਜੇ? ਇੱਕ ਸੂਆ ਸੂਈ ਹੈ ਤੇ ਦੂਜੇ ਹੁਣ ਰਲੀ ਹੈ। ਹੁਣ ਦੂਜੇ ਸੂਏ ਸੋਣਾ ਸੋ। ਮਾਸ਼ਾਅੱਲਾ ਜੀ, ਜਾਨਵਰ ਬੜੇ ਸੋਹਣੇ ਨੇ। ਤੇ ਬਾਬਾ ਜੀ, ਮਜ਼ੀਦ ਦੱਸੋ ਕਿ ਇੰਨੀਆਂ ਸੋਹਣੀਆਂ ਬੱਕਰੀਆਂ ਬਣਾਉਣ ਦਾ ਕੀ ਤਰੀਕਾਕਾਰ ਹੈ? ਕਿਵੇਂ ਐਡੀਆਂ ਸੋਹਣੀਆਂ ਬੱਕਰੀਆਂ ਬਣਦੀਆਂ ਨੇ, ਜ਼ਰਾ ਦੱਸ ਛੱਡੋ। ਮਾਂ ਵੀ ਸੋਹਣੀ ਹੋਵੇ, ਬੱਕਰਾ ਵੀ ਸੋਹਣਾ ਹੋਵੇ ਜੀ, ਅੱਗੋਂ ਜਿਹੜੇ ਫਲ ਹੋਣਦੇ ਸਾਰੇ ਸੋਹਣੇ ਹੋਣਦੇ ਜੀ, ਤੇ ਜੇ ਬੱਕਰਾ ਭੈੜਾ ਹੋਵੇ ਤੇ ਬੱਕਰੀ ਚੰਗੀ ਹੋਵੇ ਤੇ ਫਿਰ ਵੀ ਨਹੀਂ ਸੋਹਣੇ ਬਣਦੇ ਜੀ ਜੀ। ਭਾਈਜਾਨ, ਲੂਣ ਮਿਰਚ ਮਸਾਲਾ ਜਿਹੜਾ ਹੈ ਨਾ ਜੀ, ਉਹਦਾ ਖਾਸ ਖਿਆਲ ਰੱਖਣਾ ਚਾਹੀਦਾ ਜੀ, ਤੇ ਤਾਂ ਜਾ ਕੇ ਬਿਹਤਰ ਰਹਿੰਦੀਆਂ ਨੇ ਜੀ। ਕੋਈ ਜ਼ਹਿਰ ਚੰਦਰੀ ਜਿਹੜੀ ਉਹ ਨਹੀਂ ਬਣਾਉਂਦੀਆਂ ਜੀ। ਹਾਂਜੀ, ਇਹਨਾਂ ਨੂੰ ਪਿਆਜ਼ ਦੋ, ਲੂ ਕਿਨਾਂ ਸੌਂਫ, ਅਜਵਾਇਣ, ਨਾਰਦਾਣਾ, ਜੰਗਲੀ ਪੂਤਨਾ, ਠੀਕ ਹੈ, ਇਹ ਚੀਜ਼ਾਂ ਬਣਾ ਕੇ ਦਿਓ ਨੇ ਠੀਕ ਹੈ, ਨਾਲ ਮਿਰਚਾਂ ਦਿਓ। ਦੂਏ ਚੌਥੇ ਦਿਨ ਇਹਨਾਂ ਨੂੰ ਕੋਈ ਨਾ ਕੋਈ ਸ਼ਾਇਦ ਦਿੰਦੇ ਰਹੋ, ਬਿਹਤਰ ਰਹਿੰਦੀਆਂ ਨੇ ਠੀਕ ਹੈ, ਇਹ ਖਾਣ ਪੀਣ ਅੱਛਾ ਕਰਦੀਆਂ ਸਹੀ ਹੈ ਜਾ। ਬਿਲਕੁਲ, ਬੜੀ ਸੋਹਣੀ ਤੁਸੀਂ ਗੱਲ ਕੀਤੀ ਹੈ ਕਿ ਬੱਕਰੀਆਂ ਹਾਲੀ ਰੱਖਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਕਸਰ ਬੰਦਿਆਂ ਦੀਆਂ ਬੱਕਰੀਆਂ ਵੱਲ ਤਾਂ ਝੁਕਦੀਆਂ ਹੀ ਨਹੀਂ, ਉਹਦੀ ਵਜ੍ਹਾ ਇਹ ਹੁੰਦੀ ਹੈ ਕਿ ਉਹ ਜਾਨਵਰਾਂ ਨੂੰ ਮਸਾਲਾ ਨਹੀਂ ਦਿੰਦੇ ਠੀਕ ਹੈ, ਤੇ ਜੇ ਆਈਂਦੇ ਕਿਸੇ ਮਸਾਲੇ ਦਾ ਪਤਾ ਹੋਵੇ ਕਿ ਫਿਰ ਬੰਦਾ ਦੇਵੇ ਤੇ ਜਾਨਵਰ। ਮਾਸ਼ਾਅੱਲਾ ਵੇਖੋ ਨਾ, ਸਿਹਤਮੰਦ ਜਾਨਵਰ ਨੇ, ਵੇਖੋ ਕਿੱਡੇ ਪਿਆਰੇ ਜਾਨਵਰ ਨੇ। ਅੱਛਾ, ਕੋਈ ਭੈਣ ਭਰਾ ਯਾਰ ਸੱਜਣ, ਕੋਈ ਐਸਾ ਸ਼ੌਕ ਵਾਲਾ ਬੰਦਾ ਤੁਹਾਡੇ ਨਾਲ ਰਾਬਤਾ ਕਰਨਾ ਚਾਹੇ ਤਾਂ ਆਪਣਾ ਕੋਈ ਰਾਬਤਾ ਨੰਬਰ ਦਿੰਦੇ ਹੋ? ਆਪਣਾ ਬੋਲੋ। ਹਾਂ, ਕੀ ਨੰਬਰ ਜੇ? 0344 ਜੀ, 59 685 ਤੇ ਇਹਦੇ ਤੇ ਵਟਸਐਪ ਵੀ ਬਣਿਆ ਜੇ? ਨਹੀਂ, ਵਟਸਐਪ ਮੇਰਾ ਦੂਸਰੇ ਨੰਬਰ ਤੇ ਬਣਿਆ। ਵਟਸਐਪ ਦਾ ਨੰਬਰ, ਉਹ ਵੀ ਨੰਬਰ ਬੋਲੋ। 0305 0305 86 86 82 725। ਬੜੀ ਮਿਹਰਬਾਨੀ, ਮਾਸ਼ਾਅੱਲਾ ਬੜੀਆਂ ਸੋਹਣੀਆਂ ਤੁਸੀਂ ਗੱਲਾਂ ਕੀਤੀਆਂ ਨੇ, ਵੀਡੀਓ ਬੜੀ ਲੰਮੀ ਹੋ ਗਈ ਹੈ, ਚਾੜਨਾ ਵੀ ਜ਼ਰਾ ਮਸਲਾ ਬਣ ਜਾਂਦਾ। ਇਹਦੇ ਨਾਲ ਹੀ ਆਪਣੇ ਮੇਜ਼ਬਾਨ ਫਿਆਜ਼ ਗੌਰ ਨੂੰ, ਗੋਡਸ ਮਾਸਟਰ ਚੈਨਲ ਵਾਲੇ ਨੂੰ ਆਪਣੀਆਂ ਦੁਆਵਾਂ ਨਾਲ ਇਜਾਜ਼ਤ ਦਿਓ। ਫੀ ਮਾਨੁੱਲਾ, ਰੱਬ ਰੱਖਾ।